एक तो सबसे मुश्किल जो सिचुएशन होती है ना वो ये होती है कि जब भी आपका कोई रिश्तेदार आपसे मिलता है और वो कहता है कि बाजी तेरा तो मुंडा ही बड़ा माड़ा हो गया। ओए इन्नी तानू फिकर है ਤੁਸੀਂ ਦੁੱਧ ਪਿਆ ਦੋ ਓਏ ਆਪਣਾ ਤੁਹਾਡਾ ਬੱਚਾ 20 ਕਿਲੋ ਦਾ ਤੁਸੀਂ ਸਾਨੂੰ ਗੱਲਾਂ ਕਰਦੀਆਂ ਜੇ ਮਾੜਾ ਹੋ ਗਿਆ ਇੰਨੀ ਤੁਹਾਨੂੰ ਫਿਕਰ ਹੈ ਤੁਸੀਂ ਜਿਹੜਾ ਮਾਲਟੇ ਆਪਣੇ ਘਰ ਲਿਆ ਕਰੋ ਤੁਸੀਂ ਸਾਨੂੰ ਲਿਆ ਕੇ ਦੇ ਦਿਆ ਕਰੋ ਅਸੀਂ ਖਾ ਕੇ ਫੁੱਲ ਜਾਈਏ ਤੁਸੀਂ ਅੱਛਾ ਮਲਕ ਦਾ ਦੁੱਧ ਲੈ ਕੇ ਆਂਦੇ ਤੁਸੀਂ ਸਾਨੂੰ ਦੇ ਦਿਆ ਕਰੋ ਅਸੀਂ ਫਿਰ ਡੋਲੇ ਛੋਲੇ ਬਣਾ ਲਈਏ ਹੋ ਗਿਆ ਆਪਣਾ ਤੇਰੇ ਬੱਚੇ ਦਾ 0.5 ਕਿਲੋ ਵਜ਼ਨ ਹੈ ਵੱਡੇ ਦਾ 20 ਕਿਲੋ ਵਜ਼ਨ ਹੈ ਸਾਨੂੰ ਗੱਲਾਂ ਕਰ ਰਹੀ ਹੈ।